सत श्री अकाल, तुसीं देख रहे हो वर्ल्ड न्यूज़। मैं ਤੁਹਾਡੇ ਨਾਲ ਰਮਨ ਬਾਜਵਾ। ਖਬਰਾਂ ਦਾ ਵਿਸਤਾਰ ਕਰਾਂਗੇ, ਪਰ ਸਭ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਕੋਰੋਨਾ ਦੇ ਮੱਦੇਨਜ਼ਰ ਨਿਊਜ਼ੀਲੈਂਡ ਸਰਕਾਰ ਦਾ ਵੱਡਾ ਫੈਸਲਾ। ਭਾਰਤ ਆਉਣ ਵਾਲੇ ਮੁਸਾਫਰਾਂ ਤੇ ਲਗਾਈ ਆਰਜ਼ੀ ਤੌਰ ਤੇ ਪਾਬੰਦੀ। 28 ਅਪ੍ਰੈਲ ਤੱਕ ਯਾਤਰਾ ਨਿਯਮ ਰਹਿਣਗੇ ਲਾਗੂ। ਅਮਰੀਕਾ ਵਿੱਚ ਨਹੀਂ ਥੰਮ ਰਹੀਆਂ ਹਿੰਸਕ ਵਾਰਦਾਤਾਂ। ਸ਼ਿਕਾਗੋ ਵਿੱਚ ਸੜਕ ਤੇ ਹੋਈ ਗੋਲੀਬਾਰੀ ਵਿੱਚ 1 ਸਾਲ ਦੇ ਬੱਚੇ ਦੇ ਸਿਰ ਤੇ ਲੱਗੀ ਗੋਲੀ। ਬੱਚੇ ਦੀ ਹਾਲਤ ਗੰਭੀਰ। ਪੁਲਿਸ ਨੇ ਕ੍ਰੈਸ਼ ਹੋਈ ਕਾਰ ਵਿੱਚੋਂ ਇੱਕ ਹੈਂਡਗਨ ਵੀ ਕੀਤੀ ਬਰਾਮਦ। ਕੈਨੇਡਾ ਅੰਦਰ ਕੁੱਲ ਪੋਜ਼ਿਟਿਵ ਮਰੀਜ਼ਾਂ ਦੀ ਗਿਣਤੀ 1 ਮਿਲੀਅਨ। ਕੋਵਿਡ ਕਾਰਨ ਹੁਣ ਤੱਕ 23,000 ਤੋਂ ਜ਼ਿਆਦਾ ਮੌਤਾਂ। ਕਈ ਹਿੱਸਿਆਂ ਵਿੱਚ ਕੋਰੋਨਾ ਦੇ ਵੱਖ-ਵੱਖ ਸਟ੍ਰੇਨ ਆਏ ਪੋਜ਼ਿਟਿਵ। ਤੇ ਕੋਵਿਡ-19 ਦੀ ਤੀਜੀ ਵੇਵ ਦਾ ਅਸਰ ਪੂਰੇ ਕੈਨੇਡਾ ਵਿੱਚ ਆਇਆ ਨਜ਼ਰ। ਕੋਵਿਡ ਦੇ ਵੱਧਦੇ ਖਤਰੇ ਦੇ ਮੱਦੇਨਜ਼ਰ ਅਲਬਰਟਾ ਸਰਕਾਰ ਨੇ ਵਧਾਈਆਂ ਪਾਬੰਦੀਆਂ। ਅਲਬਰਟਾ ਦੇ ਸਿਹਤ ਮੰਤਰੀ ਵੱਲੋਂ ਨਵੀਆਂ ਪਾਬੰਦੀਆਂ ਦਾ ਐਲਾਨ। ਤੇ ਬੁਲਟਨ ਦੇ ਖਾਸ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੋਵਿਡ-19 ਦੇ ਵੱਧਦੇ ਪ੍ਰਸਾਰ ਦੀ। ਕੋਰੋਨਾ ਵਾਇਰਸ ਨੇ ਜਿੱਥੇ ਦੁਨੀਆ ਭਰ ਵਿੱਚ ਭਾਰੀ ਤਬਾਹੀ ਮਚਾਈ ਹੋਈ ਹੈ, ਉੱਥੇ ਇਸ ਦੀ ਦੂਜੀ ਵੇਵ ਦੇ ਹੋਰ ਵੀ ਜ਼ਿਆਦਾ ਖਤਰਨਾਕ ਹੋਣ ਕਾਰਨ ਕਈ ਦੇਸ਼ਾਂ ਨੇ ਕੋਵਿਡ ਦੇ ਮੱਦੇਨਜ਼ਰ ਲਗਾਈਆਂ ਪਾਬੰਦੀਆਂ ਸਖਤ ਕਰ ਦਿੱਤੀਆਂ ਨੇ। ਕੋਰੋਨਾ ਦੇ ਖਤਰੇ ਨੂੰ ਫੈਲਣ ਤੋਂ ਰੋਕਣ ਲਈ ਨਿਊਜ਼ੀਲੈਂਡ ਨੇ ਭਾਰਤੀ ਮੁਸਾਫਰਾਂ ਦੀ ਹਾਲ ਦੀ ਘੜੀ ਆਪਣੇ ਦੇਸ਼ ਵਿੱਚ ਐਂਟਰੀ ਰੋਕ ਦਿੱਤੀ ਹੈ। ਬੀਤੇ ਦਿਨੀਂ ਦੇਸ਼ ਦੇ ਪ੍ਰਧਾਨ ਮੰਤਰੀ ਜੈਸਿੰਡਾ ਅਰਡਨ ਨੇ ਭਾਰਤ ਵਿੱਚ ਤੇਜ਼ੀ ਨਾਲ ਵੱਧਦੇ ਕੋਵਿਡ-19 ਦੇ ਖਤਰੇ ਨੂੰ ਵੇਖਦਿਆਂ ਭਾਰਤ ਤੋਂ ਹਵਾਈ ਸਫ਼ਰ ਕਰਕੇ ਨਿਊਜ਼ੀਲੈਂਡ ਆਉਣ ਵਾਲੀ ਯਾਤਰਾ ਤੇ ਯਾਤਰਾ ਪਾਬੰਦੀਆਂ ਲਗਾ ਦਿੱਤੀਆਂ ਨੇ। ਇਤਰਾਜ਼ ਇਹ ਹੈ ਕਿ ਨਿਊਜ਼ੀਲੈਂਡ ਨੇ ਇਹ ਐਂਟਰੀ ਆਰਜ਼ੀ ਤੌਰ ਤੇ ਸਸਪੈਂਡ ਕੀਤੀ ਹੈ। 11 ਅਪ੍ਰੈਲ ਤੋਂ 28 ਅਪ੍ਰੈਲ ਤੱਕ ਐਂਟਰੀ ਤੇ ਪਾਬੰਦੀ ਰਹੇਗੀ। ਇਸ ਦੇ ਨਾਲ ਹੀ ਜੈਸਿੰਡਾ ਨੇ ਆਪਣੇ ਦੇਸ਼ ਦੇ ਨਾਗਰਿਕਾਂ ਤੇ ਵੀ ਭਾਰਤ ਤੋਂ ਆਉਣ ਤੇ ਰੋਕ ਲਗਾ ਦਿੱਤੀ ਹੈ। ਸੇਂਟ ਲੁਈਸ ਨੇ ਤਿਸ਼ੋਰਾ ਜੋਨਸ ਦੇ ਰੂਪ ਵਿੱਚ ਕਾਲੇ ਮੂਲ ਦੀ ਪਹਿਲੀ ਮਹਿਲਾ ਮੇਅਰ ਨੂੰ ਚੁਣਿਆ ਹੈ। ਜੋਨਸ ਨੇ ਮੰਗਲਵਾਰ ਨੂੰ ਚੋਣ ਜਿੱਤੀ ਅਤੇ ਉਹ ਸ਼ਹਿਰ ਵਿੱਚ ਪਹਿਲੀ ਕਾਲੀ ਮੂਲ ਦੀ ਮਹਿਲਾ ਮੇਅਰ ਵਜੋਂ ਅਹੁਦਾ ਸੰਭਾਲਣਗੇ। ਜੋਨਸ ਨੇ ਚੋਣਾਂ ਵਿੱਚ ਸ਼ਹਿਰ ਦੀ ਵੈਬਸਾਈਟ ਤੇ ਪੋਸਟ ਕੀਤੇ ਅਨਅਧਿਕਾਰਿਤ ਨਤੀਜਿਆਂ ਦੇ ਆਧਾਰ ਤੇ ਚੋਣਾਂ ਵਿੱਚ ਐਲਡਰ ਵੂਮਨ ਕੈਰਾ ਸਪੈਂਸਰ ਨੂੰ 51.7% ਵੋਟਾਂ ਨਾਲ ਹਰਾਇਆ ਤੇ ਉਹ ਆਪਣੇ ਅਹੁਦੇ ਲਈ 20 ਅਪ੍ਰੈਲ ਨੂੰ ਸਹੁੰ ਚੁੱਕਣਗੇ। 49 ਸਾਲਾ ਜੋਨਸ ਰਾਜ ਦੀ ਸਾਬਕਾ ਪ੍ਰਤੀਨਿਧੀ ਹੈ, ਜੋ ਕਿ 2013 ਤੋਂ ਖਜ਼ਾਨਚੀ ਵੀ ਰਹੀ ਹੈ। ਉਹ ਮੌਜੂਦਾ ਮੇਅਰ ਦੀਡਾ ਕਿਊਰਸਨ ਦੀ ਥਾਂ ਲੈਣਗੇ। ਅਮਰੀਕਾ ਵਿੱਚ ਲਗਾਤਾਰ ਹਿੰਸਕ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਅਮਰੀਕਾ ਦੇ ਸ਼ਿਕਾਗੋ 'ਚ ਸੜਕ ਤੇ ਹੋਈ ਗੋਲੀਬਾਰੀ ਦੌਰਾਨ ਇੱਕ ਸਾਲ ਦੇ ਬੱਚੇ ਦੇ ਸਿਰ ਤੇ ਗੋਲੀ ਲੱਗਣ ਕਾਰਨ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ। ਪੁਲਿਸ ਮੁਤਾਬਿਕ ਇਹ ਗੋਲੀਬਾਰੀ ਮੰਗਲਵਾਰ ਸਵੇਰੇ 11 ਵਜੇ ਲੋਕਸ਼ੇਅਰ ਡਰਾਈਵ ਤੇ ਹੋਈ ਹੈ। ਸ਼ਿਕਾਗੋ ਪੁਲਿਸ ਵਿਭਾਗ ਦੇ ਜੈਕ ਐਲਟਰ ਨੇ ਘਟਨਾ ਦੇ ਕੁਝ ਘੰਟਿਆਂ ਬਾਅਦ ਦੱਸਿਆ ਕਿ ਐਕਸਪ੍ਰੈਸ ਵੇ ਦੇ ਲਗਭਗ 2 ਬਲਾਕਾਂ ਨਾਲ ਹੋਈ ਗੋਲੀਬਾਰੀ ਦੌਰਾਨ ਬੱਚੇ ਦੇ ਸਿਰ ਵਿੱਚ ਸੱਟ ਲੱਗੀ ਅਤੇ ਘਟਨਾ ਸਥਾਨ ਤੇ ਕਈ ਸ਼ੈੱਲ ਬਰਾਮਦ ਕੀਤੇ ਗਏ ਨੇ। ਐਲਟਰ ਨੇ ਕਿਹਾ ਕਿ ਇਹ ਘਟਨਾ ਸੰਭਵ ਤੌਰ ਤੇ ਕਿਸੇ ਨੂੰ ਟ੍ਰੈਫਿਕ ਦੀ ਇੱਕ ਲੇਨ ਵਿੱਚ ਨਾ ਆਉਣ ਦੇਣ ਉੱਤੇ ਹੋਏ ਵਿਵਾਦ ਕਾਰਨ ਹੋਈ ਸੀ। ਪੁਲਿਸ ਨੇ ਦੱਸਿਆ ਕਿ ਬੱਚੇ ਨੂੰ ਗੋਲੀ ਲੱਗਣ ਉਪਰੰਤ ਉੱਤਰ ਪੱਛਮੀ ਮੈਮੋਰੀਅਲ ਹਸਪਤਾਲ ਲਿਜਾਇਆ ਗਿਆ। ਉੱਥੋਂ ਉਸ ਨੂੰ ਲੂਰੀ ਚਿਲਡਰਨ ਹਸਪਤਾਲ ਵਿੱਚ ਤਬਦੀਲ ਕਰਤਾ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਨੇ ਕ੍ਰੈਸ਼ ਹੋਈ ਕਾਰ ਵਿੱਚੋਂ ਇੱਕ ਹੈਂਡਗਨ ਵੀ ਬਰਾਮਦ ਕੀਤੀ ਹੈ। ਬੀਤੇ ਦਿਨੀਂ ਅਮਰੀਕਾ ਦੇ ਸੂਬੇ ਇਲੀਨੋਇਸ ਵਿੱਚ ਅਮਰੀਕਾ ਦੇ ਸੂਬੇ ਕੈਲੀਫੋਰਨੀਆ ਨਾਲ ਸੰਬੰਧਿਤ ਇੱਕ ਭਾਰਤੀ ਮੂਲ ਦੇ 44 ਸਾਲਾ ਟਰੱਕ ਡਰਾਈਵਰ ਕੁਲਵਿੰਦਰ ਸਿੰਘ ਦੀ ਇੱਕ ਟਰੱਕ ਸਟਾਪ ਤੇ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਅਮਰੀਕਾ ਦੇ ਸੂਬੇ ਇਲੀਨੋਇਸ ਦੀ ਹੈਨਰੀ ਕਾਉਂਟੀ ਕੋਰੋਨਰ ਮੈਲੀਸਾ ਵਾਕਿਸ ਨੇ ਇਹ ਪੁਸ਼ਟੀ ਕੀਤੀ ਹੈ ਕਿ 44 ਸਾਲਾ ਟਰੱਕ ਡਰਾਈਵਰ ਕੁਲਵਿੰਦਰ ਸਿੰਘ ਦੀ ਲਾਸ਼ ਸੋਮਵਾਰ ਨੂੰ ਇਲੀਨੋਇਸ ਸੂਬੇ ਦੇ ਸ਼ਹਿਰ ਐਟਕਿਨਸਨ ਵਿਖੇ ਲਵਸਟ੍ਰੈਲ ਸਟਾਪ ਤੋਂ ਬਰਾਮਦ ਹੋਈ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਹੁਣ ਤੱਕ ਮਿਲੇ ਵੇਰਵੇ ਮੁਤਾਬਿਕ ਮੌਤ ਵਿੱਚ ਕੁਝ ਵੀ ਗੈਰ ਕੁਦਰਤੀ ਗੱਲ ਸਾਹਮਣੇ ਨਹੀਂ ਆਈ ਹੈ। ਕੁਲਵਿੰਦਰ ਸਿੰਘ ਦਾ ਪਿਛੋਕੜ ਭਾਰਤ ਤੋਂ ਦਿੱਲੀ ਨਾਲ ਦੱਸਿਆ ਜਾ ਰਿਹਾ ਹੈ। ਅਮਰੀਕਾ ਵਿੱਚ ਲੋਕਲ ਬਾਡੀਜ਼ ਚੋਣਾਂ ਸਿਰ ਤੇ ਨੇ ਤੇ ਅਮਰੀਕਾ ਵਿੱਚ ਏਸ਼ੀਆਈ ਭਾਈਚਾਰਾ ਲਗਾਤਾਰ ਵੱਧ ਚੜ੍ਹ ਕੇ ਇਹਨਾਂ ਚੋਣਾਂ ਵਿੱਚ ਆਪਣੇ ਦਾਅਵੇਦਾਰੀ ਪੇਸ਼ ਕਰ ਰਿਹਾ ਹੈ। ਇਸੇ ਲੜੀ ਵਿੱਚ ਐਂਡੀ ਵਾਈਚੇ ਨੇ ਆਗਾਮੀ ਪ੍ਰਾਇਮਰੀ ਚੋਣਾਂ ਵਿੱਚ ਨਿਊਯਾਰਕ ਸਿਟੀ ਕੌਂਸਲ ਦੀ ਡਿਸਟ੍ਰਿਕਟ 25 ਤੋਂ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ। ਉਨ੍ਹਾਂ ਆਪਣੇ ਹੱਕ ਵਿੱਚ ਵੋਟਾਂ ਪਾਉਣ ਲਈ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵਿੱਚ ਹਾਜ਼ਰੀ ਭਰੀ ਅਤੇ ਸੰਗਤਾਂ ਨੂੰ ਸੰਬੋਧਨ ਕੀਤਾ ਅਤੇ ਪੰਜਾਬੀ ਭਾਈਚਾਰੇ ਦਾ ਸਾਥ ਮੰਗਿਆ। ਪੇਸ਼ ਹੈ ਮੁਨੀਸ਼ ਬਿਆਲਾ ਦੀ ਖਾਸ ਰਿਪੋਰਟ। ਉੱਘੇ ਪੰਜਾਬੀ ਕਾਰੋਬਾਰੀ ਅਤੇ ਰਾਜਨੀਤਿਕ ਸਲਾਹਕਾਰ ਜਸਬੀਰ ਜੈ ਸਿੰਘ ਦੇ ਯਤਨਾਂ ਸਦਕਾ ਨਿਊਯਾਰਕ ਸਿਟੀ ਕੌਂਸਲ ਦੀ ਡਿਸਟ੍ਰਿਕਟ 25 ਦੇ ਉਮੀਦਵਾਰ ਐਂਡੀ ਵਾਈਚੇ ਨੇ ਆਪਣੇ ਚੋਣ ਮੈਦਾਨ ਵਿੱਚ ਪੈਂਦੇ ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵਿੱਚ ਹਾਜ਼ਰੀ ਭਰੀ ਅਤੇ ਗੁਰੂ ਘਰ ਦੀ ਕਮੇਟੀ ਵੱਲੋਂ ਇਨ੍ਹਾਂ ਨੂੰ ਸਿਰੋਪਾ ਸਾਹਿਬ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਮੇਟੀ ਵੱਲੋਂ ਜਨਰਲ ਸਕੱਤਰ ਸੂਬੇਦਾਰ ਖੁਸ਼ੀਆ ਸਿੰਘ ਨੇ ਉਨ੍ਹਾਂ ਨੂੰ ਜੀ ਆਇਆਂ ਕਿਹਾ ਅਤੇ ਆਗਾਮੀ ਚੋਣਾਂ ਵਿੱਚ ਉਨ੍ਹਾਂ ਦਾ ਸਾਥ ਦੇਣ ਦਾ ਵਾਅਦਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। Ladies and gentlemen, today we have Mr. Y.I. Ching in the temple. We welcome Mr. Ching
in the Shri Guru Ravidas Temple of New York, 61-01 Broadway. He is running for City Council, District 25. We pray to God for his success. And we promise we will support to him campaign. ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਪਤਾ ਹੈ ਕਿ ਸਾਡੇ ਨਾਲ ਚੱਲਦੇ ਨੇ ਜਿਹੜੇ ਗਵਰਨਮੈਂਟ ਅਫੀਸ਼ੀਅਲਸ ਨੇ, ਜਿਹੜੇ ਇਲੈਕਟਡ ਅਫੀਸ਼ੀਅਲਸ ਨੇ, ਪਰ ਜੇ ਅਸੀਂ ਚੁਣ ਕੇ ਆਪਣਾ ਬੰਦਾ ਭੇਜਾਂਗੇ ਤੇ ਸਾਡੀ ਸੁਣਵਾਈ ਜ਼ਿਆਦਾ ਹੋਏਗੀ। ਸੋ ਅੱਜ ਐਂਡੀ ਚੈਨ, जिनका एक्चुअल नाम ही चैन है, बैलेट के नाम ही चैन होगा, पर उन्हें जो सेवा करता है एंडी चैन नाम भी जाना जाता है। एंडी ने इस इलाके क्वींस वैसे पूरी सेवा करता है, लेकिन स्पेशली वुडसाइड, जैक्सन हाइट्स, करोना, एल्मस्ट इन्हें चुनिया सेवा वास्ते, क्योंकि रहना भी है एल्मस्ट ही है। तो इनकी जी सेवा है वो अनपैरल हैगी है, जिन्ना काम करता है। एशियन भरा साडा ग्रॉसरी वंडदा है, 700 डब्बे हर हफ्ते जरूरतमंदां नूं दिंदा है। थैंक यू जी। ते कम्यूनिटी की सेवा वास्ते कदे भी पिछे नहीं होता। सो साडा फर्ज बनता है कि असी एंडी दी सपोर्ट करिए। इस मौके उम्मीदवार एंडी वाईचेन ने भी भाईचारे दी मुश्किलां नूं हल करन दा भरोसा दिता। First of all, thank you everyone for having me today. Thank you for your blessing and support. My name is Andy Chen. I'm the current candidate for City Council District 25, representing Amherst, Jackson High, Woodside, and part of the East Amherst and Corona. So it's just introduce my background a little bit. I'm a son of immigrant, just like most of you guys who've been here. I immigrated from China to Amherst, Queens with my parents. I've been living here for 19 years. And just like most of our second generation of immigrants, that we went to high school, college, right? And then coming out to have a better job, better education. I think that's the most important thing that we as an immigrant family, we want for our children and next generation. And like Jay just mentioned, I'm the volunteer for 110 precinct or 0 unit for 6 years now, and I'm with GURD for 6 years. And I'm also the community board for member, and I have been working at the state assembly office for 3 years now as the Asian American community outreach director. So for all this experience, I understand we as an Asian American what we have been through. Right? And what's going on out there nowadays attacking Asian communities. Thank you, Andy. Thank you very much. वाहिगुरू जी का खालसा श्री वाहिगुरू जी की फतेह। ते मेरे मीडिया भरा दे नाल जेडे एक कॉल ते मैं गया एंडी जी जा रहे ने गुरद्वारा साहब ते अपने सारे काम छड़ के आ गए। प्रदीप गिल जी, मनीष बयाला जी ते बलवंत होती जी, तुहाडा सारिआं दा बहुत शुक्रिया जी। बोले सो निहाल, बोले सो नरपैर, बोले सो निहाल, बोले सो नरपैर। न्यूयॉर्क तो मनीष ब्याला की रिपोर्ट, चढ़दीकला टाइम टीवी। ਆਸਟ੍ਰੇਲੀਆ ਵਿੱਚ ਹਜ਼ਾਰਾਂ ਔਰਤਾਂ ਅਸੁਰੱਖਿਅਤ ਕਾਰਜਸਥਲ ਦੇ ਮੁੱਦੇ ਤੇ ਸੜਕਾਂ ਤੇ ਉਤਰ ਆਈਆਂ ਨੇ। ਇਹਨਾਂ ਵਿੱਚ ਸ਼ਾਮਿਲ ਕਈ ਮਹਿਲਾ ਸੰਸਥਾ ਨੇ ਦੋਸ਼ ਲਗਾਇਆ ਕਿ ਸੰਸਦ ਵਿੱਚ ਪੁਰਸ਼ ਖੁਦ ਨੂੰ ਰਾਜਾ ਸਮਝ ਕੇ ਉਹਨਾਂ ਨਾਲ ਜਿਨਸੀ ਬਦਸਲੂਕੀ ਕਰਦੇ ਆਏ ਨੇ। ਔਰਤਾਂ ਮੁਤਾਬਿਕ ਜਦੋਂ ਵੀ ਪੁਰਸ਼ਾਂ ਦੇ ਵਤੀਰੇ ਤੇ ਸਵਾਲ ਚੁੱਕੇ ਗਏ ਤਾਂ ਉਹਨਾਂ ਦੇ ਚਰਿੱਤਰ ਤੇ ਉਂਗਲੀ ਉਠਾਈ ਗਈ ਤੇ ਉਹ ਚੁੱਪ ਹੋ ਗਈਆਂ। ਪਰ ਹਾਲ ਹੀ ਵਿੱਚ ਜਦੋਂ ਸਾਬਕਾ ਵਿਧਾਇਕ ਸਟਾਫ ਕਰਮਚਾਰੀ ਬ੍ਰਿਟਨੀ ਹਿੰਗਸ ਨੇ ਰੱਖਿਆ ਮੰਤਰੀ ਦੇ ਦਫ਼ਤਰ ਵਿੱਚ ਉਹਨਾਂ ਨੂੰ ਜਬਰ ਜਨਾਹ ਦੀ ਘਟਨਾ ਸੁਣਾਈ ਤਾਂ ਹਜ਼ਾਰਾਂ ਔਰਤਾਂ ਸੜਕ ਤੇ ਉਤਰ ਆਈਆਂ। ਪ੍ਰਧਾਨ ਮੰਤਰੀ ਸਕਾਟ ਮੋਰਿਸਨ ਨੂੰ ਵੀ ਮਾਫੀ ਮੰਗਣੀ ਪਈ ਤੇ ਕਹਿਣਾ ਪਿਆ ਕਿ ਸੰਸਦ ਦੇ ਹਾਲਾਤ ਸੁਧਾਰਨੇ ਹੋਣਗੇ। ਵਿਸ਼ਲੇਸ਼ਕਾਂ ਮੁਤਾਬਿਕ ਆਸਟ੍ਰੇਲੀਆ ਵਿੱਚ ਮਹਿਲਾ ਵਿਰੋਧ ਦੀ ਸਮੱਸਿਆ ਵਿਆਪਕ ਹੈ, ਪਰ ਹਾਲੇ ਸੰਸਦ ਇਸ ਦੇ ਕੇਂਦਰ ਵਿੱਚ ਹੈ। ਤਾਜ਼ਾ ਦੋਸ਼ਾਂ ਨੂੰ ਉਹਨਾਂ ਨੇ ਦੇਸ਼ ਵਿੱਚ ਮੀਟੂ ਮੁਹਿੰਮ ਦੀ ਵਾਪਸੀ ਦੱਸਿਆ।
ਔਰਤਾਂ ਦੀ ਹੱਡਬੀਤੀ ਦੇਸ਼ ਵਿੱਚ ਰਾਜਨੀਤਿਕ ਤਬਦੀਲੀ ਲਈ ਸੁਨਾਮੀ ਸਾਬਿਤ ਹੋ ਸਕਦੀ ਹੈ। ਅੰਕੜਿਆਂ ਵਿੱਚ ਖੁਲਾਸਾ ਹੋਇਆ ਕਿ ਆਸਟ੍ਰੇਲੀਆ ਸੰਸਦ ਵਿੱਚ ਜ਼ਿਆਦਾਤਰ ਸਾਂਸਦ ਅਤੇ ਕਰਮਚਾਰੀ ਪੁਰਸ਼ ਨੇ। 20 ਸਾਲ ਵਿੱਚ ਲਿੰਗ ਵਿਭਿੰਨਤਾ ਦੇ ਮਾਮਲੇ ਵਿੱਚ ਆਸਟ੍ਰੇਲੀਆ 15ਵੇਂ ਪੜਾਅ ਤੋਂ ਖਿਸਕ ਕੇ 5ਵੇਂ ਤੇ ਆ ਗਿਆ। ਸੱਤਾ ਪੱਖ ਵਿੱਚ 80% ਤੋਂ ਜ਼ਿਆਦਾ ਸਾਂਸਦ ਪੁਰਸ਼ ਨੇ। ਰੁਕ ਵਾਲੇ ਨੇ ਕੈਨੇਡਾ ਵੱਲ। ਕੈਨੇਡਾ ਦੀ ਚੀਫ ਮੈਡੀਕਲ ਅਧਿਕਾਰੀ ਡਾਕਟਰ ਥੈਰੇਸਾ ਨੇ ਕੈਨੇਡਾ ਅੰਦਰ ਕੋਵਿਡ-19 ਦੇ ਮੌਜੂਦਾ ਅੰਕੜਿਆਂ ਬਾਰੇ ਚਾਨਣਾ ਪਾਇਆ। उन्होंने दस्सिया कि कैनेडा अंदर कुल पॉजिटिव मरीजों की गिनती 1 मिलियन हो चुकी है ते हुण तक 23,000 तो ज्यादा मौतां कोरोना के प्रभाव कारण हो चुकी हैं। डॉक्टर थैरसा ने कहा कि कैनेडा के कई हिस्सों में कोरोना के ਵੱਖ-ਵੱਖ स्ट्रेन पॉजिटिव पाए जा रहे हैं। Over 1 million cases of COVID-19, including over 23,000 deaths, were reported since the start of the pandemic in Canada. And this is a stark reminder of how much we've been through. With more contagious variants driving epidemic growth in many areas of Canada, we know this virus is not going out with a whimper. But our vaccine response is getting stronger every day, and we will get through this pandemic together. Just yesterday, we marked the milestone of delivering 10 million COVID-19 vaccines to provinces and territories. Over the past week, on average, there have been almost 6,100 new cases and 31 deaths reported daily. With an ongoing increase in severe and critical illnesses placing a heavy strain on the health system in many places, it is clear that community-based restrictions will be needed a while longer. ਕੋਵਿਡ-19 ਦੀ ਤੀਜੀ ਵੇਵ ਦਾ ਅਸਰ ਪੂਰੇ ਕੈਨੇਡਾ ਵਿੱਚ ਦਿਖਾਈ ਦੇ ਰਿਹਾ ਹੈ। ਮਹਾਮਾਰੀ ਦੇ ਫੈਲਾਅ ਨੂੰ ਦੇਖਦਿਆਂ ਅਲਬਰਟਾ ਸਰਕਾਰ ਵੱਲੋਂ ਵੀ ਪਾਬੰਦੀਆਂ ਵਧਾ ਦਿੱਤੀਆਂ ਗਈਆਂ ਨੇ। ਅਲਬਰਟਾ ਦੇ ਸਿਹਤ ਮੰਤਰੀ ਵੱਲੋਂ ਨਵੀਆਂ ਪਾਬੰਦੀਆਂ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ ਹੈ। The first change is that effective Friday at noon, restaurants, pubs, bars, lounges, and cafes will no longer be able to offer indoor, in-person service. Takeout, curbside pickup, and delivery services can continue. Recognizing that we are seeing better weather and the risk of exposure is lower outdoors, outdoor patios can remain open. For those patios, all the other previous restrictions must be followed, and that includes a maximum of 6 people per table. And most important of all, folks should only be going out with members of their immediate household or their designated 2 close contacts if they live alone. We're giving business owners time to prepare for the change and to do things like staff planning, using up inventory, and notifying their customers. And this is something that they've asked for, and we're committed to working with them through this change. All the other changes will take effect at midnight tonight, and that includes, first, we are updating the rules on indoor fitness. So starting tomorrow, the only indoor fitness activities permitted are one-on-one training, either with one individual or with one household. This includes sessions with a personal trainer, figure skating training on ice, one-on-one lessons for activities like dance or tennis. ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਕਿ ਫੈਡਰਲ ਸਰਕਾਰ ਵੱਲੋਂ ਕੋਰੋਨਾ ਵਾਇਰਸ ਦੀ ਤੀਜੀ ਲਹਿਰ ਦੌਰਾਨ $19 ਬਿਲੀਅਨ ਦੀ ਸੇਫ ਰੀਸਟਾਰਟ ਪ੍ਰੋਗਰਾਮ ਦੀ ਅੰਤਿਮ ਕਿਸ਼ਤ ਸਾਰੇ ਪ੍ਰੋਵਿੰਸ ਨੂੰ ਭੇਜੀ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਇਹ ਫੰਡ ਆਰਥਿਕਤਾ ਨੂੰ ਮੁੜ ਚਾਲੂ ਕਰਨ ਲਈ, ਨਿੱਜੀ ਸੁਰੱਖਿਆ ਉਪਕਰਨਾਂ ਵਿੱਚ ਵਾਧੇ ਲਈ, ਕੋਵਿਡ-19 ਦੀ ਟੈਸਟਿੰਗ ਅਤੇ ਟ੍ਰੇਸਿੰਗ ਵਧਾਉਣ ਲਈ ਲਾਹੇਵੰਦ ਸਾਬਿਤ ਹੋਏਗੀ। Around the world, countries are facing a very serious third wave of this pandemic, and right now, so is Canada. This isn't the news any of us wanted, but hospitalizations are surging. ICU beds are filling up, variants are spreading, and even people who had convinced themselves they didn't need to be concerned are getting sick. Even if the sun is shining and the weather is getting warmer, COVID-19 isn't done with us yet. And that means we all have to hold tight a little longer. Later today, I'll speak to Premier Ford about the situation in Ontario. I know we'll talk about what the spike in cases means for hospitals and the importance of vaccinating as many people as possible as quickly as possible. We'll continue working together to keep Ontarians safe and support people and businesses through this next wave. On that note, I'll also be speaking to all premiers tomorrow about our continued and shared work
to protect and support all Canadians right across the country. Tant qu'on n'aura pas vacciné le plus grand nombre de personnes possible, il faudra continuer à se protéger les uns les autres en suivant les conseils de santé publique. ਕੈਨੇਡਾ ਦੀ ਹੈਲਥ ਮਿਨਿਸਟਰ ਪੈਟੀ ਹਾਸੂ ਵੱਲੋਂ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਨੂੰ ਵੈਕਸੀਨ ਮੁਹੱਈਆ ਕਰਵਾਈ ਗਈ ਅਤੇ ਸਰਕਾਰਾਂ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਚੁੱਕੀਆਂ ਡੋਜ਼ਾਂ ਸੰਬੰਧੀ ਜਾਣਕਾਰੀ ਵੀ ਟਵਿੱਟਰ ਹੈਂਡਲ ਤੇ ਸਾਂਝੀ ਕੀਤੀ ਗਈ। ਇਸ ਨਾਲ ਇਹ ਵਿਵਾਦ ਸਿਆਸੀ ਮੁੱਦਾ ਬਣਦਾ ਜਾ ਰਿਹਾ ਹੈ। ਸਿਹਤ ਮੰਤਰੀ ਨੇ ਇਸ ਸੰਬੰਧੀ ਆਪਣਾ ਪੱਖ ਪੇਸ਼ ਕਰਦਿਆਂ ਦੱਸਿਆ ਕਿ ਇਸ ਦਾ ਮਕਸਦ ਲੋਕਾਂ ਨੂੰ ਜਾਣਕਾਰੀ ਮੁਹੱਈਆ ਕਰਵਾਉਣਾ ਹੈ ਅਤੇ ਉਹਨਾਂ ਨੂੰ ਵੈਕਸੀਨ ਲਗਵਾਉਣ ਲਈ ਉਤਸ਼ਾਹਿਤ ਕਰਨਾ ਹੈ। Canadians access to information that's province by province, territory by territory, and that includes information that they can sort of drill into, you know, what's happening in which phase of vaccination. Take Ontario, for example. I mean, I understand they're entering phase 2 this week, and that will hopefully address some of the anxieties people have around a variety of different groups getting access to vaccination. So this is just a way for Canadians to click on the link that's related to their province, get that deeper information, and as I said, we'll be posting similar tweets week over week so that Canadians have a clarity about what's arrived in the country, what's been distributed to provinces, and what provinces have been able to use, so that we have delivered to provinces and territories, and here are the doses they've administered. And next week, as I said, we'll update those numbers, and again, Ontarians, Canadians from coast to coast can follow along. They can check their own province or territory. By the way, this information is all publicly available. It's not new information. It's not, a separate spreadsheet that we have. This is information that we've got on the Public Health Agency of Canada website. We've got this, provinces and territories have this information available. It's just not very clear in some cases. ਟੈਰਿਸ ਚੈਂਬਰ ਆਫ ਕਮਰਸ ਦੇ ਅਹੁਦੇਦਾਰਾਂ ਨੂੰ ਸੰਬੋਧਨ ਕਰਦਿਆਂ ਵਿਰੋਧੀ ਧਿਰ ਦੇ ਲੀਡਰ ਐਰਨ ਓਟੂਲ ਵੱਲੋਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਨੂੰ ਫੇਲ ਦੱਸਿਆ ਗਿਆ ਹੈ। ਉਨ੍ਹਾਂ ਕਿਹਾ ਕਿ ਆਰਥਿਕ ਤੌਰ ਤੇ ਕੈਨੇਡਾ ਨੂੰ ਕੋਵਿਡ ਕਾਰਨ ਮਾਰ ਪੈ ਰਹੀ ਹੈ, ਪਰ ਲਿਬਰਲ ਸਰਕਾਰ ਦੀ ਵੈਕਸੀਨ ਪ੍ਰਕਿਰਿਆ ਪੂਰੀ ਤਰ੍ਹਾਂ ਫੇਲ ਸਾਬਿਤ ਹੋਈ ਹੈ। ਐਰਨ ਓਟੂਲ ਨੇ ਦਾਅਵਾ ਕੀਤਾ ਕਿ ਕੰਜ਼ਰਵੇਟਿਵ ਪਾਰਟੀ ਕੋਲ ਅਜਿਹਾ ਪਲਾਨ ਹੈ ਜਿਸ ਨਾਲ ਇੱਕ ਮਹੀਨੇ 1 ਮਿਲੀਅਨ ਜੌਬਸ ਪੈਦਾ ਹੋਣਗੀਆਂ। As leader of the opposition, I have a job to do to hold the Liberal government to account. With the rise of more COVID-19 cases occurring each day and the poor vaccine rollout leading to a third wave of the pandemic in all parts of Canada, it seems like a return to normal gets further and further away each day. I take no pleasure in these setbacks or failures by the Trudeau Liberal government. We, in fact, want the government to succeed because the health and economic well-being of Canadians requires them to succeed. British Columbia reported more than 2,500 COVID cases last weekend as variants continue to spread across the country. Restrictions are again in place, and we seem to be back where we were 1 year ago. The question we must ask ourselves is this: what happens after COVID-19? Will Canada lead the world in the economic recovery, or will we lag like we have with the vaccine rollout? Terrace, like the rest of Canada, is at a crossroads looking at that future post-COVID-19. Which path do Canadians want to take coming out of this crisis? ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰੋਵਿੰਸ ਅੰਦਰ ਫਰੰਟਲਾਈਨ ਵਰਕਰਾਂ ਦਾ ਕਰੋਨਾ ਕਾਲ ਦੌਰਾਨ ਜਾਨ ਜ਼ੋਖਮ ਵਿੱਚ ਪਾ ਕੇ ਦਿਨ ਰਾਤ ਕੰਮ ਕਰਨ ਲਈ ਉਹਨਾਂ ਦਾ ਧੰਨਵਾਦ ਕੀਤਾ ਹੈ। ਨਾਲ ਹੀ ਉਹਨਾਂ ਪ੍ਰੋਵਿੰਸ ਅੰਦਰ ਲਗਾਤਾਰ ਕੋਵਿਡ-19 ਕਾਰਨ ਵਿਗੜ ਰਹੀ ਸਥਿਤੀ ਬਾਰੇ ਵੀ ਚਾਨਣਾ ਪਾਇਆ। ਪ੍ਰੋਵਿੰਸ ਅੰਦਰ ਦਿਨੋਂ ਦਿਨ ਵਧ ਰਹੇ ਕੋਵਿਡ-19 ਦੇ ਮਾਮਲੇ ਕਾਰਨ ਸਟੇਟ ਆਫ ਐਮਰਜੈਂਸੀ ਦਾ ਐਲਾਨ ਕੀਤਾ ਗਿਆ। Last week, I said we were in a fight with a new enemy, one that is rapidly evolving. The game is changing, and we need to shift our response to stay ahead of this virus. That's why we implemented a province-wide emergency brake to slow the spread of the virus and give us time to get more needles and arms. As I said last week, we're fighting a new enemy. These new variants, they're more contagious, they're putting people in the hospital sooner and for longer. As we confront this new challenge, we'll remain nimble. We will never hesitate to do what's needed to protect the people of Ontario. Over the Easter weekend, I saw the same news coverage as you did. Big groups of people in malls and other retail settings, too many people gathering indoors. I've been meeting with the Chief Medical Officer of Health and the Minister of Health and our entire team
over the weekend to discuss the options for how we can address the issues we're seeing in retail settings. Because the situation is rapidly evolving, it's changing day by day, hour by hour, and we need to be ready to adapt as we see issues emerge. ਨਾਰਥ ਯਾਰਕ ਜਨਰਲ ਹਸਪਤਾਲ ਦੀ CEO ਕੈਰਨ ਪੌਪਸ਼ਰ ਨੇ ਇੱਥੇ ਕਰੋਨਾ ਵੈਕਸੀਨ ਰੋਲ ਆਊਟ ਪ੍ਰਕਿਰਿਆ ਦੇ ਦੂਜੇ ਪੜਾਅ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਵੈਕਸੀਨ ਕਲੀਨਿੰਗ ਸਥਾਪਿਤ ਕਰਨ ਲਈ ਪ੍ਰੋਵਿੰਸ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਉਹਨਾਂ ਕਿਹਾ ਕਿ 15 ਮਾਰਚ ਤੋਂ ਇਸ ਵੈਕਸੀਨ ਕਲੀਨਿੰਗ ਦੀ ਸ਼ੁਰੂਆਤ ਹੋਈ ਸੀ ਅਤੇ ਤੇਜ਼ੀ ਦੇ ਨਾਲ ਇੱਥੇ ਵੈਕਸੀਨ ਰੋਲ ਆਊਟ ਪ੍ਰਕਿਰਿਆ ਚੱਲ ਰਹੀ ਹੈ। I want to recognize Seneca College for the tremendous collaboration to bring this clinic to our community. Since opening on March 15th, the clinic has been continuously booked and there has been very positive feedback about the professionalism and care taken by the staff throughout the whole process. I commend the incredible clinic staff and volunteers, including students, nurses, pharmacists and physicians from North York General Hospital and many partner organizations. Despite the ups and downs of the pandemic, people have come together and are working extraordinarily hard to support our community. The third wave is here and there will be challenging weeks ahead. And nothing is more important than keeping people safe and healthy, physically and mentally. That means getting needles into the arms to prevent illness and save lives. ओंटारियो ਦੀ ਐਸੋਸੀਏਟ ਮੈਡੀਕਲ ਅਧਿਕਾਰੀ ਡਾਕਟਰ ਯਾਫੀ ਨੇ ਪ੍ਰੋਵਿੰਸ ਅੰਦਰ ਕੋਵਿਡ-19 ਆਊਟਬ੍ਰੇਕਸ ਬਾਰੇ ਜਾਣਕਾਰੀ ਦਿੱਤੀ ਹੈ। ਹਫ਼ਤਾਵਾਰੀ ਅਪਡੇਟ ਪ੍ਰਦਾਨ ਕਰਦਿਆਂ ਉਹਨਾਂ ਦੱਸਿਆ ਕਿ ਵੀਰਵਾਰ ਨੂੰ ओंटारियो ਅੰਦਰ ਐਡੀਸ਼ਨਲ 15142 ਕੇਸ ਰਿਪੋਰਟ ਕੀਤੇ ਗਏ ਅਤੇ ਬੀਤੇ ਦਿਨੀ 3065 ਕੇਸ ਰਿਪੋਰਟ ਕੀਤੇ ਗਏ। ਉਹਨਾਂ ਦੱਸਿਆ ਕਿ 7 ਦਿਨਾਂ ਅੰਦਰ ਰਿਪੋਰਟ ਕੀਤੇ ਗਏ ਕੇਸਾਂ ਦੌਰਾਨ ਪੋਜ਼ਿਟਿਵਿਟੀ ਦਰ ਵਿੱਚ 30% ਦਾ ਵਾਧਾ ਦਰਜ ਹੋਇਆ। Since our last update on Thursday, Ontario is reporting an additional 15,142 cases of COVID-19. That's 3,089 cases on Friday, 3,009 cases on Saturday, 3,041 cases on Sunday, 2,938 cases on Monday, and today 3,065 cases. Our 7-day average for daily cases has increased by 30% over the last week and by 72% from 2 weeks ago. Our 7-day average now rests at 2,862 cases. We're also reporting an additional 69 deaths, unfortunately, since our last update on Thursday. The 7-day average for deaths has increased by 7% over the last week to 15 deaths per day. ਬ੍ਰਿਟਿਸ਼ ਕੋਲੰਬੀਆ ਦੀ ਚੀਫ ਮੈਡੀਕਲ ਅਧਿਕਾਰੀ ਡਾਕਟਰ ਬੌਨੀ ਹੈਨਰੀ ਨੇ BC ਅੰਦਰ ਕਰੋਨਾ ਦੇ ਤਾਜ਼ਾ ਹਾਲਾਤਾਂ ਬਾਰੇ ਅਪਡੇਟ ਦਿੱਤੀ ਹੈ। ਉਹਨਾਂ ਦੱਸਿਆ ਕਿ ਅੱਜ ਵੀ BC ਅੰਦਰ 1000 ਤੋਂ ਜ਼ਿਆਦਾ ਕੇਸ ਰਿਪੋਰਟ ਕੀਤੇ ਗਏ। ਇਸ ਦੇ ਨਾਲ ਹੀ ਕੁੱਲ ਮਰੀਜ਼ਾਂ ਦੀ ਗਿਣਤੀ 1,05,988 ਹੋ ਗਈ ਹੈ। Another big day today where we've had 1,068 new cases of COVID-19 in British Columbia, 33 of whom were epidemiologically linked cases. So that brings our total to 105,988 people in British Columbia who've been diagnosed with COVID-19. Of the new cases, 352 were people in the Vancouver Coastal Health Region, 492 were people in the Fraser Health Region, 73 people on Vancouver Island Health, 106 people in the Interior Health Region, 43 people in the Northern Health Region, and 2 were new cases in people who would normally reside outside of Canada. We have now 328 people hospitalized with COVID-19, 96 of whom are in critical care or ICU. Over the last day, we've had another 3 people who've died from COVID-19, 2 in the Vancouver Coastal Health Region and 1 in the Island Health Region, bringing the total number of people in British Columbia who've died to 1,489. And as always, at this trying time, our condolences and our thoughts go to the families and the caregivers and the communities who mourn their loss. ਕੈਨੇਡਾ ਵਿੱਚ ਸਾਊਥ ਏਸ਼ੀਅਨ ਸਿਨੇਮਾ ਦੀ ਆਵਾਜ਼ ਇੰਟਰਨੈਸ਼ਨਲ ਫਿਲਮ ਫੈਸਟੀਵਲ ਆਫ ਸਾਊਥ ਏਸ਼ੀਆ ਟੋਰਾਂਟੋ ਵੱਲੋਂ IFFSA ਟੈਲੈਂਟ ਫੰਡ ਦੀ ਸ਼ੁਰੂਆਤ ਕੀਤੀ ਗਈ ਹੈ। ਇਹ ਫੰਡ ਸਾਊਥ ਏਸ਼ੀਅਨ ਕੈਨੇਡੀਅਨ ਫਿਲਮ ਮੇਕਰਸ ਦੀ ਮਦਦ ਲਈ ਕਾਇਮ ਕੀਤੇ ਗਏ ਨੇ। ਪਹਿਲੇ ਸਾਲ
ਸਾਊਥ ਏਸ਼ੀਅਨ ਕੈਨੇਡੀਅਨ ਤਜਰਬੇ ਦੇ ਆਧਾਰ ਉਤੇ ਬਣੀਆਂ 10 ਤੋਂ 15 ਮਿੰਟ ਦੀ ਲੈਂਥ ਵਾਲੀਆਂ 5 ਫਿਲਮਾਂ ਨੂੰ $75,000 ਦਾ ਫੰਡ ਮੁਹੱਈਆ ਕਰਾਇਆ ਜਾਏਗਾ। ਸਾਊਥ ਏਸ਼ੀਅਨ ਟੈਲੈਂਟ ਦੇ ਸਿਨੇਮੈਟਿਕ ਆਰਟਸ ਦੇ ਵਿਕਾਸ, ਪ੍ਰਮੋਸ਼ਨ ਤੇ ਜਸ਼ਨਾਂ ਦੇ ਸਮਰਥਨ ਉਤੇ ਖਰਾ ਉਤਰਨ ਦੇ ਨਾਲ-ਨਾਲ ਸਿਨੇਮਾ ਦੇ ਸਾਊਥ ਏਸ਼ੀਅਨ ਕੈਨੇਡੀਅਨ ਨੈਰੇਟਿਵ ਦੇ ਨਿਰਮਾਣ ਵਿੱਚ ਵੀ ਇਹ ਫੰਡ ਮਦਦਗਾਰ ਹੋਣਗੇ। ਇਸ ਦੇ ਨਾਲ ਹੀ ਇਹਨਾਂ ਫੰਡਾਂ ਦੀ ਵਰਤੋਂ ਫਿਲਮ ਮੇਕਰਸ ਨੂੰ ਆਪਣੀਆਂ ਕਹਾਣੀਆਂ ਦੱਸਣ ਲਈ ਦਮਦਾਰ ਮੌਕਾ ਮਿਲੇਗਾ ਅਤੇ ਇਸ ਫੰਡ ਨਾਲ ਇਸ ਕੰਮ ਵਾਸਤੇ ਉਨ੍ਹਾਂ ਦੇ ਹੱਥ ਮਜ਼ਬੂਤ ਹੋਣਗੇ। ਮਸ਼ਹੂਰ ਕੌਮਾਂਤਰੀ ਤੇ ਕੈਨੇਡੀਅਨ ਫਿਲਮ ਮੇਕਰਸ ਜੇਤੂਆਂ ਦੀ ਚੋਣ ਕਰਨ ਤੇ ਉਨ੍ਹਾਂ ਨੂੰ ਅੱਗੇ ਸੇਧ ਦੇਣ ਵਿੱਚ ਮਦਦ ਕਰਨਗੇ। ਜ਼ਿਊਰੀ ਦੇ ਪੱਖ ਉਤੇ ਚੀਫ ਐਵਾਰਡ ਜੇਤੂ ਡਾਇਰੈਕਟਰ ਅਨੂਪ ਸਿੰਘ ਨੇ ਕਿਹਾ ਕਿ ਇਫਸਾ ਟੈਲੈਂਟ ਫੰਡ ਲਈ ਜ਼ਿਊਰੀ ਮੈਂਬਰ ਚੁਣਿਆ ਜਾਣਾ ਬਹੁਤ ਹੀ ਮਾਣ ਵਾਲੀ ਅਤੇ ਜ਼ਿੰਮੇਵਾਰੀ ਵਾਲੀ ਗੱਲ ਹੈ। ਉਨ੍ਹਾਂ ਆਖਿਆ ਕਿ ਨਵੇਂ ਤੇ ਨੌਜਵਾਨ ਫਿਲਮ ਮੇਕਰਸ ਦੀ ਹੌਸਲਾ ਅਫਜ਼ਾਈ ਕਰਨਾ, ਉਨ੍ਹਾਂ ਨੂੰ ਤਰਾਸ਼ਣਾ ਤੇ ਦੁਨੀਆ ਸਾਹਮਣੇ ਪੇਸ਼ ਕਰਨਾ ਵੀ ਇਸ ਮੁਹਿੰਮ ਦਾ ਹਿੱਸਾ ਹੈ। ਇਫਸਾ ਟੋਰਾਂਟੋ ਦੇ ਪ੍ਰੈਜ਼ੀਡੈਂਟ ਸਨੀ ਗਿੱਲ ਨੇ ਆਖਿਆ ਕਿ ਪਿਛਲੇ 120 ਸਾਲਾਂ ਤੋਂ ਕੈਨੇਡੀਅਨ ਕਹਾਣੀ ਦਾ ਹਿੱਸਾ ਰਹੇ ਸਾਊਥ ਏਸ਼ੀਅਨਸ ਨੂੰ ਸਿਨੇਮਾ ਦੇ ਖੇਤਰ ਵਿੱਚ ਘੱਟ ਨੁਮਾਇੰਦਗੀ ਮਿਲੀ ਹੈ। ਇਸ ਦੇ ਬਾਵਜੂਦ ਉਹ ਕੈਨੇਡਾ ਵਿੱਚ ਨਜ਼ਰ ਆਉਣ ਵਾਲਾ ਸਭ ਤੋਂ ਵੱਡਾ ਅਤੇ ਜ਼ਾਹਿਰਾ ਮਿਨੋਰਿਟੀ ਗਰੁੱਪ ਨੇ। ਇਫਸਾ ਦਾ ਕਹਿਣਾ ਹੈ ਕਿ ਸਾਊਥ ਏਸ਼ੀਅਨ ਕੈਨੇਡੀਅਨਾਂ ਨੂੰ ਸਾਹਮਣੇ ਲਿਆਉਣ ਤੇ ਉਨ੍ਹਾਂ ਨੂੰ ਆਪਣੀਆਂ ਕਹਾਣੀਆਂ ਤੇ ਤਜਰਬੇ ਦੱਸਣ ਲਈ ਮੰਚ ਮੁਹੱਈਆ ਕਰਾਉਣ ਦਾ ਇਹ ਸਹੀ ਸਮਾਂ ਹੈ। ਟੈਲੀਫਿਲਮ ਕੈਨੇਡਾ ਤੇ ਹੋਰ ਪ੍ਰਾਈਵੇਟ ਭਾਈਵਾਲਾਂ ਦੇ ਸਹਿਯੋਗ ਨਾਲ ਇਹ ਫੰਡ ਫਿਲਮ ਮੇਕਰਸ ਨੂੰ ਸਰੋਤ ਮੁਹੱਈਆ ਕਰਵਾ ਕੇ ਆਰਥਿਕ ਅੜਿੱਕੇ ਤੋੜਨਾ ਚਾਹੁੰਦਾ ਹੈ ਤਾਂ ਕਿ ਉਹ ਆਪਣੇ ਸਿਰਜਣਾਤਮਕ ਨਜ਼ਰੀਏ ਨੂੰ ਰੂਪ ਬਖਸ਼ ਸਕਣ। ਪੰਜਾਬੀ ਲੈਂਗੁਏਜ ਐਜੂਕੇਸ਼ਨ ਐਸੋਸੀਏਸ਼ਨ ਦੇ ਪ੍ਰਧਾਨ ਬਲਵੰਤ ਸਿੰਘ ਸੰਘੇੜਾ ਨੇ ਅਗਲੇ ਮਹੀਨੇ ਕੈਨੇਡਾ ਵਿੱਚ ਹੋ ਰਹੀ ਮਰਦਮਸ਼ੁਮਾਰੀ ਲਈ ਸਮੂਹ ਪੰਜਾਬੀਆਂ ਨੂੰ ਸੁਚੇਤ ਕਰਦਿਆਂ ਅਪੀਲ ਕੀਤੀ ਹੈ ਕਿ ਆਪਣੀ ਮਾਂ ਬੋਲੀ ਪੰਜਾਬੀ ਲਈ ਯੋਗਦਾਨ ਪਾਉਣ ਦਾ ਇਹ ਬਹੁਤ ਚੰਗਾ ਮੌਕਾ ਹੈ ਤੇ ਹਰ ਪੰਜਾਬੀ ਨੂੰ ਆਪਣਾ ਫਰਜ਼ ਸਮਝ ਕੇ ਇਹ ਕਾਰਜ ਨਿਭਾਉਣਾ ਚਾਹੀਦਾ ਹੈ। ਉਨ੍ਹਾਂ ਕਿਹਾ ਕਿ ਇਸ ਵਾਰ ਮਰਦਮਸ਼ੁਮਾਰੀ ਦਾ ਦਿਨ ਮੰਗਲਵਾਰ 11 ਮਈ ਨੂੰ ਨਿਯੁਕਤ ਕੀਤਾ ਗਿਆ ਹੈ। ਇਸ ਮਰਦਮਸ਼ੁਮਾਰੀ 75% ਵਾਸੀਆਂ ਨੂੰ ਛੋਟਾ ਫਾਰਮ ਭਰਨਾ ਪਏਗਾ ਜੋ ਕਿ ਬਹੁਤ ਸੌਖਾ ਕੰਮ ਹੈ ਅਤੇ 25% ਸ਼ਹਿਰੀਆਂ ਨੂੰ ਲੰਬਾ ਫਾਰਮ ਭਰਨਾ ਪਏਗਾ ਜਿਸ ਵਿੱਚ ਕਾਫੀ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਇਹਨਾਂ ਦੋਹਾਂ ਫਾਰਮਾਂ ਵਿੱਚ ਕੁਝ ਮਾਂ ਬੋਲੀ ਬਾਰੇ ਵੀ ਸਵਾਲ ਨੇ। ਮਾਂ ਬੋਲੀ ਦੇ ਸਵਾਲਾਂ ਲਈ ਹਰ ਇੱਕ ਵਿਅਕਤੀ ਨੂੰ ਉਸਦੀ ਆਪਣੀ ਭਾਸ਼ਾ ਬਾਰੇ ਜਵਾਬ ਦੇਣ ਲਈ ਆਖਿਆ ਜਾਏਗਾ। ਅੰਗਰੇਜ਼ੀ, ਫਰਾਂਸੀਸੀ ਅਤੇ ਹੋਰਨਾਂ ਭਾਸ਼ਾ ਵਿੱਚੋਂ ਚੋਣ ਕਰਨੀ ਪਵੇਗੀ ਜਿਨ੍ਹਾਂ ਵਿੱਚ ਪੰਜਾਬੀ ਭਾਸ਼ਾ ਵੀ ਸ਼ਾਮਿਲ ਹੈ। ਸਰਦਾਰ ਸੰਘੇੜਾ ਨੇ ਦੱਸਿਆ ਕਿ 2016 ਦੀ ਮਰਦਮਸ਼ੁਮਾਰੀ ਮੁਤਾਬਿਕ 5,68,375 ਵਿਅਕਤੀਆਂ ਨੇ ਪੰਜਾਬੀ ਨੂੰ ਆਪਣੀ ਮਾਂ ਬੋਲੀ ਵਜੋਂ ਚੁਣਿਆ। ਪਿਛਲੇ 5 ਸਾਲਾਂ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਬੋਲਣ ਵਾਲੇ ਵੱਡੀ ਗਿਣਤੀ ਵਿੱਚ ਸ਼ੁਭਚਿੰਤਕ ਕੈਨੇਡਾ ਆਏ ਨੇ। ਇੱਕ ਅੰਦਾਜ਼ੇ ਮੁਤਾਬਿਕ ਇਸ ਵੇਲੇ ਕੈਨੇਡਾ ਵਿੱਚ ਘੱਟੋ-ਘੱਟ 1 ਮਿਲੀਅਨ ਯਾਨੀ ਕਿ 10 ਲੱਖ ਪੰਜਾਬੀ ਵਸਦੇ ਨੇ। ਕੈਨੇਡੀਅਨ ਰਾਮਗੜੀਆ ਸੁਸਾਇਟੀ ਦੇ ਮੁੱਖ ਸੇਵਾਦਾਰ ਸਰਦਾਰ ਸੁਰਿੰਦਰ ਸਿੰਘ ਜੱਬਲ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਸਥਿਤ ਇਤਿਹਾਸਿਕ ਰਾਮਗੜੀਆ ਬੁੱਗੀਆਂ ਦੇ ਨਵੀਨੀਕਰਨ ਦੀ ਕਾਰ ਸੇਵਾ ਸ਼ੁਰੂ ਕੀਤੇ ਜਾਣ ਦੀ ਸ਼ਲਾਘਾ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਦਾ ਧੰਨਵਾਦ ਕੀਤਾ। ਇਸ ਸੰਬੰਧ ਵਿੱਚ ਬੀਬੀ ਜਗੀਰ ਕੌਰ ਨੂੰ ਭੇਜੇ ਇੱਕ ਲਿਖਤੀ ਪੱਤਰ ਵਿੱਚ ਸਰਦਾਰ ਸੁਰਿੰਦਰ ਸਿੰਘ ਜੱਬਲ ਨੇ ਕਿਹਾ ਹੈ ਕਿ ਇਤਿਹਾਸਿਕ ਰਾਮਗੜੀਆ ਬੁੱਗੀਆਂ ਨੂੰ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਅੰਦਰੋਂ ਰਸਤਾ ਪ੍ਰਦਾਨ ਕਰਨ ਦਾ ਜੋ ਇਤਿਹਾਸਿਕ ਫੈਸਲਾ ਕੀਤਾ ਗਿਆ ਹੈ ਉਸ ਕਾਰਜ ਲਈ ਕੈਨੇਡੀਅਨ ਰਾਮਗੜੀਆ ਸੁਸਾਇਟੀ ਉੱਤਰੀ ਅਮਰੀਕਾ ਵਿੱਚ ਰਾਮਗੜੀਆ ਭਾਈਚਾਰੇ ਦੀ ਸਭ ਤੋਂ ਵੱਡੀ ਸੰਸਥਾ ਮੰਨੀ ਜਾਂਦੀ ਹੈ। ਬੀਬੀ ਜਗੀਰ ਕੌਰ ਅਤੇ ਉਨ੍ਹਾਂ ਦੀ ਸਮੁੱਚੀ ਟੀਮ ਦੀ ਬੇਹੱਦ ਧੰਨਵਾਦੀ ਹੈ ਤੇ ਇਸ ਇਤਿਹਾਸਿਕ ਫੈਸਲੇ ਲਈ ਸਮੁੱਚਾ ਸਿੱਖ ਭਾਈਚਾਰਾ ਵਧਾਈ ਦਾ ਹੱਕਦਾਰ ਹੈ। ਸਰਦਾਰ ਜੱਬਲ ਨੇ ਕਿਹਾ ਕਿ ਇਤਿਹਾਸਿਕ ਬੁੰਗੇ ਕੇਵਲ ਰਾਮਗੜੀਆ ਭਾਈਚਾਰੇ ਦੇ ਹੀ ਨਹੀਂ ਸਗੋਂ ਸਮੁੱਚੀ ਸਿੱਖ ਕੌਮ ਦੀ ਵਿਰਾਸਤ ਹਨ ਅਤੇ ਸ਼੍ਰੋਮਣੀ ਕਮੇਟੀ ਵੱਲੋਂ ਪੁਰਾਤਨ ਮਾਹਿਰਾਂ ਦੀ ਨਿਗਰਾਨੀ ਹੇਠ ਇਹਨਾਂ ਦਾ ਨਵੀਨੀਕਰਨ ਕਰਵਾ ਕੇ ਇੱਥੇ 12 ਸਿੱਖ ਮਿਸਲਾਂ ਦਾ ਇਤਿਹਾਸ ਮਲਟੀਮੀਡੀਆ ਰਾਹੀਂ ਦਰਸਾਉਣ ਦਾ ਫੈਸਲਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਹਰਿਦਰਸ਼ਨ ਮੈਮੋਰੀਅਲ ਇੰਟਰਨੈਸ਼ਨਲ ਟਰਸਟ ਕੈਨੇਡਾ ਦੇ ਬਾਨੀ ਸਰਦਾਰ ਜੈਤੇਜ ਸਿੰਘ ਅਨੰਤ ਨੇ ਵੀ ਸਿੱਖ ਕੌਮ ਦੀ ਬੇਨਿਆਜ਼ ਹਸਤੀ ਬਾਬਾ ਜਸਰ ਸਿੰਘ ਰਾਮਗੜੀਆ ਬੁੰਗਾ ਦੇ ਨਵੀਨੀਕਰਨ ਨੂੰ ਇੱਕ ਇਤਿਹਾਸਿਕ ਫੈਸਲਾ ਕਰਾ ਦਿੱਤਾ ਹੈ ਤੇ ਕਿਹਾ ਹੈ ਕਿ ਇਹ ਬੁੰਗੇ ਸਿੱਖ ਕੌਮ ਦਾ ਵਿਰਸਾ ਅਤੇ ਵਿਰਾਸਤ ਨੇ। ਉਨ੍ਹਾਂ ਸਮੁੱਚੇ ਸਿੱਖ ਕੌਮ ਨੂੰ ਇਸ ਕਾਰਜ ਲਈ ਮੁਬਾਰਕਬਾਦ ਦਿੱਤੀ ਹੈ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੜ੍ਰਿਕਲਾ ਟਾਈਮ ਟੀਵੀ ਤੇ। ਧੰਨਵਾਦ। Travel World. Get updated with travel and tourism world. News, views, deals from across the globe. Watch every Monday 3:30 p.m. and Tuesday 11 a.m. Pacific Time. Only on Chardikla Time TV, North America. ਗੁਰਬਾਣੀ ਸੁਣੋ, ਗੁਰਬਾਣੀ ਸਮਝੋ ਤੇ ਗੁਰਬਾਣੀ ਦੇ ਰਾਹ ਤੇ ਚੱਲੋ। ਗੁਰਬਾਣੀ ਨਾਲ ਅਦੁੱਤੀ ਪ੍ਰੇਮ ਦੀ ਸਾਂਝ ਪਾਓ।
ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਉੱਤੇ ਰੋਜ਼ਾਨਾ ਸਵੇਰੇ 6:30 ਵਜੇ ਪੈਸੀਫਿਕ ਟਾਈਮ ਅਤੇ 9:30 ਵਜੇ ਈਸਟਰਨ ਟਾਈਮ ਯਾਨੀ ਸਾਧ ਸੰਗਤ ਜੀ ਮਾਰਕੰਡਾ ਵਾਲਿਆਂ ਦੇ ਮੁੱਖੋਂ ਪ੍ਰੋਗਰਾਮ ਸੰਥਿਆ ਸਹਿਜ ਪਾਠ ਤੇ ਵਿਆਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਆਪ ਜੀ ਕਿਸੇ ਵੀ ਤਰ੍ਹਾਂ ਦੀ ਅਰਦਾਸ ਜਾਂ ਸਰਬੱਤ ਦੇ ਭਲੇ ਲਈ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਤੇ ਚੱਲ ਰਹੇ ਗੁਰਬਾਣੀ ਪ੍ਰਚਾਰ ਤੇ ਪ੍ਰਸਾਰ ਦੇ ਪ੍ਰੋਗਰਾਮਾਂ ਨੂੰ ਚੜ੍ਹਦੀ ਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੀ ਵੈਬਸਾਈਟ www.cktimetv.com ਰਾਹੀਂ ਸਪਾਂਸਰ ਵੀ ਕਰ ਸਕਦੇ ਹੋ ਜੀ। ਵਧੇਰੇ ਜਾਣਕਾਰੀ ਲਈ ਆਪ ਜੀ ਈਮੇਲ ਕਰੋ info@cktimetv.com ਜਾਂ ਕਾਲ ਕਰੋ +1 647 231 1118। ਸਤਿ ਸ਼੍ਰੀ ਅਕਾਲ, ਮੈਂ ਗੁਰਤੇਜ ਸਿੰਘ, ਮੈਂ ਰਾਜਦੀਪ ਸਿੰਘ ਕੈਲੀਫੋਰਨੀਆ ਦੀ ਧਰਤੀ ਤੋਂ ਤੁਹਾਡੇ ਰੂਬਰੂ ਹੋ ਰਿਹਾ ਤੁਹਾਡੇ ਵਾਸਤੇ ਸ਼ੋਅ ਲੈ ਕੇ ਅਮਰੀਕਾ ਸਪੀਕਸ ਚੜ੍ਹਦੀ ਕਲਾ ਟਾਈਮ ਟੀਵੀ ਤੇ। श्री हरि कृष्ण के आए जिस बिरते सब दुख जाए। श्री हरि कृष्ण के आए जिस बिरते सब दुख जाए। श्री हरि कृष्ण के आए जिस बिरते सब दुख